बिस्मिल्लाहिर्रहमानिर्रहीम अस्सलाम वालेकुम। उम्मीद करना तुसीं सारे खैरियत नाल होगे, खुश बाश होगे। ते हमेशा की तरह अज जा रहे हैं असीं वाक ते नवीं जगह ते। माशाअल्लाह ज़बरदस्त कुदरती नज़ारा। माशाअल्लाह दाऊद ज़ारा खुश न। दाऊद सो गया हम दे। हाँ जी नर्सरी है। इत्थे हर किस्म के फल सब्जियां मिलदियां ने फ्रैश। मेरे 9 तो 12 बजे के दरम्यान। हाँ जी साढ़े इत्थे नज़दीक सेल लगी सी ते वाक करदे असीं उस दुकान के काफ़ी नज़दीक आए सां ते असीं आखेआ चलो जांदे जांदे जेह्ड़ा चेक करते जाइए कि सेल बाकी लगी है। जे लगी है तो बच्चों वास्ते जेह्ड़ियां जुत्तियां वगैरह सैंडल वगैरह ले लेंगे। असीं उस दुकान पर जाने पे आए, सामने दुकान है। तुसीं वेख रहे हो बच्चियां दा सारे सैंडल बच्चों के क्यों नहीं सोने हैं। इत्थे चीज़ां बहुत ज़्यादा महंगियां न। जिस टाइम सेल लगती है तो उस टाइम फिर असीं लोग ज़्यादातर वो चीज़ां खरीद लैंदे हैं ताकि फिर वो बच्चों के उस सीजन वाइज चल जांदियां। यह सारा प्लास्टिक का समान है, प्लास्टिक दीयां जुत्तियां वो वड्डियां वालियां। हाँ जी माशाअल्लाह पार्सल आ गया जी पाकिस्तान तो। कपड़े खरीदे सन ऑनलाइन ते वो फिर पाकिस्तान तो फैमिली घर ही सी ते उहदे हत्थ मंगवाया पार्सल ते कपड़े घर पहुँचाए ते ओह् हुण तुहाड़े सामने खोल रहे हैं। जेह्ड़ियां जेह्ड़ियां चीज़ां आइयां न ओह् फिर तुहानूं नाल बखाने आं। ਇਹ कपड़े घर दियां दे ਇਹ ਫਿਰ ਤੁਹਾਨੂੰ ਖੋਲ ਕੇ ਅਸੀਂ ਵਿਖਾਉਂਦੇ ਹਾਂ। ਜ਼ਾਰਾ ਕਹਿੰਦੀ ਪਹਿਲਾਂ ਮੈਨੂੰ ਚੈੱਕ ਕਰਾਓ। ਇਹ ਅਸੀਂ ਫੈਮਿਲੀ ਘਰ ਗਏ ਸੀ ਤੇ ਉੱਥੇ ਅਸੀਂ ਵੇਖਿਆ ਸੀ ਤੇ ਇੱਥੋਂ ਤੇ ਸਾਨੂੰ ਇਹ ਚੀਜ਼ ਨਹੀਂ ਮਿਲੀ। ਫਿਰ ਅਸੀਂ ਪਾਕਿਸਤਾਨ ਤੋਂ ਮੰਗਵਾਇਆ ਹੈ। ਇਹ ਕਿਚਨ ਦੇ ਵਿੱਚ ਇਸਤੇਮਾਲ ਹੁੰਦੀ ਹੈ ਚੀਜ਼ ਤੇ ਇਹਦੇ ਥੱਲੇ ਲਿਕੁਇਡ ਪੈਂਦਾ ਇੱਥੇ ਸਪੰਜ ਰੱਖੀਦਾ ਤੇ ਫਿਰ ਇਹਨੂੰ ਉੱਤੇ ਪੁਸ਼ ਕਰੀਦਾ ਤੇ ਉਹ ਫਿਰ ਜਿਹੜਾ ਲਿਕੁਇਡ ਇੱਥੋਂ ਨਿਕਲਦਾ ਤੇ ਉਹ ਸਪੰਜ ਨਾਲ ਲੱਗ ਜਾਂਦਾ। ਇਹ ਕਬਾਬ ਬਣਾਉਣੇ ਵਾਲੀ ਹੈ ਮਸ਼ੀਨ ਜੀ। ਇਹਦੇ ਵਿੱਚ ਕੀਮਾ ਪਾਈਦਾ ਉੱਤੋਂ ਇਹਨੂੰ ਪ੍ਰੈਸ ਕਰੀਦਾ ਤੇ ਇੱਥੋਂ ਸਲਾਈਸ ਬਣ ਕੇ ਨਿਕਲ ਆਉਂਦੇ। ਇਹ ਜਿਸ ਟਾਈਮ ਮੈਂ ਕਿਚਨ ਵਿੱਚ ਇਸਤੇਮਾਲ ਕਰਾਂਗਾ ਫਿਰ ਤੁਹਾਨੂੰ ਨਾਲ ਇਹ ਬਣਾ ਕੇ ਦੱਸਾਂਗਾ। ਇਹ ਕਬਾਬ ਟਿੱਕੀਆਂ ਜਿਹੜੀਆਂ ਗੋਲ ਟਿੱਕੀਆਂ ਬਣਾਉਣ ਵਾਲਾ ਮੰਗਵਾਇਆ ਇਹ ਚੀਜ਼।
ਇਹ ਬਾਕੀ ਲੇਡੀਜ਼ ਸਮਾਨ ਹੈ ਮੇਕਅਪ ਦਾ। ਇਹ ਤੁਸੀਂ ਔਰਤਾਂ ਬਿਹਤਰ ਜਾਣਦੀਆਂ ਨੇ ਕੀ ਚੀਜ਼ ਹੈ। ਮੁਕੰਮਲ ਸੈੱਟ ਮੰਗਵਾਇਆ। ਇਹ ਪਾਕਿਸਤਾਨ ਤੋਂ ਅਸੀਂ ਆਨਲਾਈਨ ਬਾਏ ਕੀਤਾ ਸੀ ਤੇ ਇਹ ਓਰੀਜਨਲ ਚੀਜ਼ ਹੈ, ਬਿਲਕੁਲ ਇੱਕ ਨੰਬਰ, ਕੋਈ ਦੋ ਨੰਬਰ ਹੀ ਨਹੀਂ ਹੈ। ਇਹ ਵੀ ਅਸੀਂ ਪਾਕਿਸਤਾਨ ਤੋਂ ਮੰਗਵਾਇਆ। ਇਹਨੂੰ ਪਿਆਜ਼ ਕਟਰ ਵੀ ਆਖਦੇ ਨੇ ਤੇ ਆਲੂ ਵੀ ਜਿਹੜੇ ਤੁਸੀਂ ਕੱਟਣੇ ਹੋਣ ਲੱਛੇਦਾਰ ਹੋ ਜਿਹੜਾ। ਇਹ ਜ਼ਾਹਰਾ ਹਾਰਾਂ ਵਾਸਤੇ ਮੰਗਵਾਇਆ। ਅੱਗੋਂ ਜ਼ਾਹਰਾ ਹਾਰਾਂ ਦੀ ਬਰਥਡੇ ਆ ਰਹੀ ਅਗਸਤ ਵਿੱਚ ਤੇ ਉਹਨਾਂ ਵਾਸਤੇ ਏਅਰ ਪੰਪ ਹੈ ਬਲੂਨ ਵਾਲਾ, ਉਹ ਮੰਗਵਾਇਆ ਬਲੂਨ 'ਚ ਹਵਾ ਭਰਨੇ ਵਾਸਤੇ। ਹੈ ਤਾਂ ਸਹੀ ਸੀ ਪਰ ਉਹਨਾਂ ਦੀ ਆਂਟੀ ਨੇ ਜਿਹੜਾ ਨਾ ਉਹ ਭੇਜ ਛੜਿਆ ਨਾਲ ਹੀ। ਸ਼ੁਕਰੀਆ ਆਂਟੀ ਜੀ, ਬਹੁਤ ਬਹੁਤ। ਜ਼ਾਰਾ ਸ਼ੁਕਰੀਆ ਅਦਾ ਕਰ ਰਹੀ ਹੈ, ਦਾਊਦ ਵੀ ਬਹੁਤ ਸ਼ੁਕਰੀਆ ਅਦਾ ਕਰ ਰਿਹਾ। ਹਾਂਜੀ, ਇਹ ਤੁਸੀਂ ਜਿੰਨੀਆਂ ਚੀਜ਼ਾਂ ਵੇਖੀਆਂ ਇਹ ਸਾਰੀਆਂ ਤਕਰੀਬਨ ਅਸੀਂ ਫੇਸਬੁੱਕ ਤੋਂ ਆਨਲਾਈਨ ਖਰੀਦੀਆਂ ਅਤੇ ਘਰ ਦਾ ਐਡਰੈਸ ਪਾਕਿਸਤਾਨ ਦਾ ਦੇ ਛੱਡੀਦਾ ਅਤੇ ਉਹ ਪਹੁੰਚ ਜਾਂਦੀਆਂ ਨੇ ਉੱਥੇ। ਅਤੇ ਜਿਹੜੇ ਕੱਪੜੇ ਨੇ ਉਹ ਫਿਰ ਦਰਜੀ ਕੋਲ ਸਵਾ ਲਏ ਸਨ। ਉੱਥੇ ਸਾਡਾ ਆਪਣਾ ਦਰਜੀ ਹੈ ਅਤੇ ਉਹਦੇ ਕੋਲ ਸਵਾ ਲਏ ਸਨ। ਅਤੇ ਬਾਕੀ ਜਿਤਨੇ ਇਹਨਾਂ ਕੱਪੜਿਆਂ ਦੀ ਕੁਆਲਿਟੀ ਦੀ ਕਰ ਰਹੀ, ਚੀਜ਼ਾਂ ਦੀ ਕੁਆਲਿਟੀ ਦੀ ਕਰ ਰਹੀ, ਇਹ ਕੁਆਲਿਟੀ ਕੱਪੜਿਆਂ ਦੀ ਵੀ ਠੀਕ ਹੈ, ਕੋਈ ਦੋ ਨੰਬਰੀ ਨਹੀਂ ਹੈ ਅਤੇ ਚੀਜ਼ਾਂ ਵੀ ਜਿਹੜੀਆਂ ਨਾ ਇੱਕ ਨੰਬਰ ਨਿਕਲੀਆਂ। ਅਤੇ ਅਗਰ ਕਿਸੇ ਨੂੰ ਚਾਹੀਦੀ ਹੋਵੇ ਤਾਂ ਉਹ ਰਾਬਤਾ ਕਰ ਸਕਦਾ, ਕਮੈਂਟਸ 'ਤੇ ਪੁੱਛ ਸਕਦਾ ਅਤੇ ਉਹਨੂੰ ਫਿਰ ਮੈਂ ਥੱਲੇ ਉਹਦਾ ਲਿੰਕ ਸੈਂਡ ਕਰ ਦਾਂਗਾ ਅਤੇ ਉਹ ਤੁਸੀਂ ਉੱਥੋਂ ਫੇਸਬੁੱਕ ਤੋਂ ਆਨਲਾਈਨ ਤੁਸੀਂ ਵੀ ਵੇਖ ਸਕਦੇ ਹੋ ਅਤੇ ਬਾਏ ਕਰ ਸਕਦੇ ਹੋ। ਇਹਦੇ ਨਾਲ ਟਰੋਜ਼ਰ ਹੈ, ਇਹ ਦੁਪੱਟਾ ਹੈ, ਨਾਲ ਪਾਈਪਿੰਗ ਹੁਣ ਅਸੀਂ ਆਪੂ ਨਾਲ ਐਡ ਕਰਾਈ ਸੀ। ਮਾਸ਼ਾਅੱਲਾ ਜ਼ਬਰਦਸਤ, ਮਾਸ਼ਾਅੱਲਾ ਸਫਾਈ ਵੇਖੋ ਪਾਈਪਿੰਗ ਦੀ। ਜ਼ਬਰਦਸਤ ਕਲਰ ਮੈਚ ਹੋਇਆ। ਬੀਟਸ ਲਗਾਏ ਗਏ ਨੇ। ਮਾਸ਼ਾਅੱਲਾ ਵੇਖ ਲਓ, ਸਾਡਾ ਜਿਹੜਾ ਦਰਜੀ ਵੀ ਹੈ ਉਹ ਵੀ ਬਹੁਤ ਸਪੈਸ਼ਲ ਹੈ। ਉਹਨਾਂ ਬੜੀ ਸਫਾਈ ਨਾਲ ਇਹ ਵੇਖੋ ਸਿਲਾਈ ਕੀਤੀ ਹੈ। ਇਹ ਚੀਜ਼ਾਂ ਉਹਨਾਂ ਬੜੀ ਸਫਾਈ ਨਾਲ ਲਾਈਆਂ। ਮਾਮੂ ਨੇ ਜਿਨ੍ਹਾਂ ਇਹਦੇ ਵਿੱਚ ਡਿਜ਼ਾਈਨ ਵੇਖਿਆ ਜੀ, ਤਕਰੀਬਨ 32-33 ਸਾਲ ਤੋਂ ਇਹ ਕੰਮ ਕਰ ਰਹੇ ਨੇ। ਲੇਡੀਜ਼ ਹੀ ਹਰ ਕਿਸਮ ਦਾ ਡਿਜ਼ਾਈਨ ਉਹ ਬਣਾਉਂਦੇ ਨੇ, ਜਿਸ ਕਿਸਮ ਦਾ ਕੋਈ ਬਣਵਾਉਣਾ ਚਾਹੇ। ਉਹਨਾਂ ਕੋਲ ਅਪੁਆਇੰਟਮੈਂਟ ਲੈ ਕੇ ਜਿਹੜਾ ਨਾ ਸਿਲਾਈ ਕਰਵਾਉਣੇ ਪੈਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਕੋਲ ਰਸ਼ ਹੁੰਦਾ। ਇਹ ਮਾਸ਼ਾਅੱਲਾ ਬਹੁਤ ਜ਼ਿਆਦਾ ਸਫਾਈ ਨਾਲ ਉਹਨਾਂ ਨੇ ਕੱਪੜੇ ਸਿਲਾਈ ਕੀਤੇ। ਉਮੀਦ ਕਰਨਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਣੀ ਹੈ। ਜੇ ਪਸੰਦ ਆਈ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਲਾਜ਼ਮੀ ਕਰਿਓ।
ਤੇ ਇਨਸ਼ਾਅੱਲਾ ਨੈਕਸਟ ਵਲੌਗ ਵਿੱਚ ਫਿਰ ਮੁਲਾਕਾਤ ਹੋਵੇਗੀ। ਉਨੀ ਦੇਰ ਵਾਸਤੇ ਤੁਹਾਡਾ ਤੇ ਮੇਰਾ ਸੋਹਣਾ ਰੱਬ ਰਾਖਾ ਜੀ।